लौट के जो जुल्म मोदी सरकार कर रही है उस जुल्म नु रोकने वास्ते अज तुसी क्षमा दे परवाने बन के जंगे मैदान नितरे हो। सो प्रभो गुरु साहब ने कहा सी पहला आपां गुरु अर्जन देव जी वाला रास्ता अपनाया है। गुरु साहब ने कहा सी होया कत्तर मिलो मेरे भाई दुविधा दूर करो निवलाए हरनामे की एहो होवे जोड़ी सब मिल बैठो सभा बछाई जीओ। आपां जो बैठे हां आपां शांतमई ढंग नाल अपने हक मंगण लई बैठे हां तां जो मोदी नूं कह सकीए कि असीं शांतमई अपने हक मंगदे हां हक दे दे। पर उस तों बाद प्रभो समय समय दे विच तब्दीली आई। गुरु गोबिंद सिंह ने कहा तू कर हमाहीर ते दर गुजस्त हलाल अस्त उर्दम बाद शमशीर दस्त गल सब वसीलिया तो लंघ जावे ना होवे हल कलेश दा तलवार उठाउणी चाहीदी कहना है दशमेश दा। सो भरावो इतों बाद आपां उहदे झंडे अपने ते डंडे है एक तलवार दा रूप धारण करनगे। इतों पहला भी झंडे ते डंडिया ने तलवार का रूप धारण किया है जदों भारतीय किसान यूनियन एकता डकौंदा के मीत प्रधान भाई मनजीत सिंह धनेर नूं सुप्रीम कोर्ट वालों उम्र कैद की सजा सुनाई गई थी। सो झंडे से डंडे लैके आ मेरिया बीबिया भैन माइया ते तुसी सारे परनाला जेल के मूहे बैठे थी तो मजबूर न सुप्रीम कोर्ट की करी हुई सजा नूं इस सरकार नूं रद्द करना पिया ते मनजीत सिंह नूं रिहा करना पिया। सो भरावो तुहाडा एका तुहाडी एकजुटता एक ना एक दिन जरूर अपनी जित हासिल करेगी। सो मैं तां बेनती करूंगा कि सारे जिन्हें भी किसान वीर है जो घरां च बैठे भी सुनते हैं वह मैदान दे विच नित्तरना ते जुनियना दा वध तों वध साथ देण तां ही आपां इह जंग नूं फतेह कर सकते हां। सो इन्नियां बेनतियां करदा होया वाहिगुरु जी का खालसा वाहिगुरु जी की फतेह। सो सन बलिंदर सिंह सदे वाला सुनाओ आप नवे बरारे बोलन सीखिए। साढ़े पिंड बड़े हरी तो भाई जगतार सिंह क्योंकि अज भी वह बोले नहीं हूं तो बोलते ना इन्हें कभी बोस बोले नहीं एक नहीं बोले हूं बेनती करते हैं एक दो लाने लाने उन्हें क्योंकि गड्डी हौली हौली चलती चल पी है तेन पता ही है। सौ भाई जी तार वाहेगुरु जी का खालसा श्री वाहेगुरु जी की फतेह। मैं नारे ला लगा भाई नारे का जवाब नारे के बीच देना मोदी सरकार मोदी सरकार कैप्टन सरकार कैप्टन सरकार कैप्टन सरकार मोदी सरकार तुक्की तिक्की चक देंगे तुक्की तिक्की चक देंगे साडे हक साडे हक। वाहेगुरु जी का खालसा श्री वाहेगुरु जी बेनती करांगे तू भी हुण खुल जा जिवें साडे साडे ताया जी जिन्हें असीं नामा कह दिंदे आ उहदा बोर खराब हो गया बोर पहला पानी घट दिंदा सीगा पहला बोर टुट गया बोर खुल गया पानी बदल लग गया नाली भरी आने लग गई वह कहना जी बोर खुल गया क्या पानी बढ़ गया कहने भाव। सो हम साडे जथेदार नूं ये तो भी नाली ला दे और होना होर बोल दे जिहड़ा तेरा वाहिगुरु जी का खालसा वाहिगुरु जी की फतेह। रविंदर सिंह ने दस्या माता बीबी शरण कौर वास्ते एक शरण कौर होर भी हुई सी
ਮਹਾਰਾਜਾ ਰਣਜੀਤ ਸਿੰਘ ਵੇਲੇ ਉਹ ਕਿਲ੍ਹਾ ਪਿਸ਼ੌਰ ਦੇ ਤਿੱਕਰ ਚਿੱਠੀਆਂ ਰਾਤ ਬਰਾਤੇ ਲਿਜਾ ਕੇ ਉਹ ਕਰਦੀ ਸੀ। ਉਹ ਕੁੜੀ ਸੀ ਲੜਕੀ ਬਾਹਮਣਾਂ ਦੀ ਸੀ। ਉਹ ਬਾਹਮਣਾਂ ਨੂੰ ਡੋਲਾ ਲੁੱਟਿਆ ਗਿਆ ਸੀ ਮੁਗਲਾਂ ਨੇ। ਮੁਗਲਾਂ ਨੇ ਡੋਲਾ ਲੁੱਟ ਕੇ ਆਪਦੇ ਕਬਜ਼ੇ 'ਚ ਕਰ ਲਿਆ ਸੀ ਅਤੇ ਜਦੋਂ ਸਿੱਖਾਂ ਅੱਗੇ ਫਰਿਆਦ ਕਰੀ ਤਾਂ ਹਰੀ ਸਿੰਘ ਨਲੂਏ ਨੇ ਦੋ ਸਿੰਘ ਭੇਜ ਕੇ ਮੰਗਵਾ ਲਈ ਅਤੇ ਉਹ ਪੰਡਿਤ ਕਹਿੰਦੇ ਵੀ ਅਸੀਂ ਨਹੀਂ ਇਹਨੂੰ ਲਿਜਾਂਦੇ ਲੜਕੀ ਨੂੰ। ਅਤੇ ਉਹ ਕਹਿੰਦੀ ਨਾ ਮੈਂ ਇਹਨਾਂ ਨਾਲ ਜਾਣਾ ਵੀ ਨਹੀਂ ਚਾਹੁੰਦੀ। ਜਦੋਂ ਇੰਨੇ ਮੈਨੂੰ 20 ਬੰਦੇ ਨਹੀਂ ਛੜਾ ਸਕੇ ਤੇ ਮੈਨੂੰ ਦੋ ਬੰਦੇ ਹੀ ਛੜਵਾ ਲਏ, ਮੈਂ ਸਿੰਘਾਂ 'ਚ ਹੀ ਰਹੂੰ। ਅਤੇ ਉਹਦੇ ਘਰ ਵਾਲਾ ਅਤੇ ਉਹ ਦੋਨੇ ਪਤੀ ਪਤਨੀ ਨੇ ਅੰਮ੍ਰਿਤ ਛਕਿਆ ਅਤੇ ਸਿੰਘਾਂ ਦੀ ਸੇਵਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹ ਵਾਹ ਭਾਈ ਮਿੱਠੂ ਸਿੰਘ, ਇਹਨੇ ਬਹੁਤ ਹੀ ਕੀਮਤੀ ਗੱਲ ਕੀਤੀ ਹੈ। ਜਿਹਨਾਂ ਨਾਲ ਯੋਧਿਆਂ ਦੀ, ਜਿਹਨਾਂ ਨਾਲ ਸੂਰਵੀਰਾਂ ਦੀ ਗੱਲ ਕੀਤੀ ਹੈ, ਸੋ ਨਾ ਸਵਾ ਬਣਾ ਲਈਏ ਸਾਡੇ ਸਾਡੇ ਬੁਲਾਰੇ ਭਾਈ ਕਾਕਾ ਸਿੰਘ ਤਲਵੰਡੀ ਅਕਲੀਆ ਉਹ ਆਏ ਹਨ ਅਤੇ ਆਪਾਂ ਉਹਨਾਂ ਤੋਂ ਵੀ ਜੋ ਕਿਸਾਨੀ ਬਾਰੇ ਘੋਲ ਚਾਲ ਹੈ ਉਹਨਾਂ ਬਾਰੇ ਆਪਾਂ ਸਰਵਣ ਕਰਨਾ ਕਰੀਏ ਕੀ ਆਦੇ ਹਨ। ਆਓ ਭਾਈ ਕਾਕਾ ਸਿੰਘ ਇੱਥੇ ਸੰਘਰਸ਼ ਦੇ ਭਾਈ ਰਾਮ ਮੇਰੇ ਬਹਾਦਰ ਕਿਸਾਨੋ, ਜਦੋਂ ਕਿਸੇ ਕੌਮ ਤੇ ਭੀੜ ਆਉਂਦੀ ਹੈ ਉਹ ਸੜਕਾਂ ਤੇ ਆਉਂਦੀ ਹੈ। ਮੇਰੀਆਂ ਮਾਤਾਵਾਂ ਭੈਣਾਂ, ਨੌਜਵਾਨ ਵੀਰ, ਬਹੁਤ ਸਾਰੇ ਬਜ਼ੁਰਗ, ਸਾਰਿਆਂ ਨੂੰ ਪਹਿਲਾਂ ਦਿੱਤੇ ਹੋਏ ਦਸਵੇਂ ਗੁਰੂ ਦੇ ਨਾਅਰੇ ਨੂੰ ਕਰੋ ਬੁਲੰਦ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਦੋਂ ਪਹਿਲਾਂ ਬਚਪਨ ਦੀ ਉਮਰ ਦੇ ਵਿੱਚ ਜੇ ਕੋਈ ਉੱਚੀ ਗੱਲ ਕਰ ਦਿੰਦਾ ਸੀ ਉਹਨੂੰ ਕਹਿ ਦਿੰਦੇ ਸੀਗੇ ਵੀ ਤੂੰ ਕੀ ਟਾਟਾ ਮਿਲਣਾ, ਪਰ ਸੁਣੇ ਸੀਗੇ ਦੇਖੇ ਨਹੀਂ ਸੀ। ਹੁਣ ਮਤਲਬ ਜਿਹੜੇ ਟਾਟੇ ਵਿਰਲੇ ਨੇ ਸਾਡੀ ਜ਼ਮੀਨਾਂ ਨੂੰ ਹੜੱਪਣਾ ਚਾਹੁੰਦੇ ਨੇ, ਇਹਨਾਂ ਦਾ ਦੁੱਖ ਸਮਾਂ ਪੈ ਕੇ ਲੱਗਦਾ ਹੈ। ਜਿਵੇਂ ਕਿ ਸਾਡੇ ਇਲਾਕੇ ਦੇ ਲਵੇ ਇੱਕ ਕਿਸੇ ਕੰਪਨੀ ਨੇ ਥਰਮਲ ਪਲਾਂਟ ਪਾਇਆ। ਥਰਮਲ ਪਲਾਂਟ ਦੇ ਵਿੱਚ ਉੱਥੇ ਬਹੁਤ ਮਜ਼ਦੂਰ ਉਹ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ, ਜਿਹਨਾਂ ਦਾ ਸਾਰਾ ਰੁਜ਼ਗਾਰ ਖੋਇਆ ਗਿਆ ਤੇ ਕਿਸਾਨਾਂ ਦਾ ਰੁਜ਼ਗਾਰ ਉੱਥੋਂ ਖੋਇਆ। ਉਦੋਂ ਵੱਡਾ ਨੁਕਸਾਨ ਉਹ ਕੰਪਨੀਆਂ ਨੇ ਆ ਇਸ ਪਿੰਡ ਦੇ ਉੱਤੋਂ ਗੱਡੀ ਦੀ ਲਾਈਨ 25 ਫੁੱਟ ਉੱਚੀ ਗਈ ਹੈ, ਉਹ ਸਾਡੇ ਪਿੰਡ ਦੇ ਬਿਲਕੁਲ ਨਾਲ ਦੀ ਗਈ ਹੈ, ਕਿਉਂਕਿ ਉੱਥੇ ਸਾਨੂੰ ਬੜੀ ਦਿੱਕਤ ਆਈ ਸੀਗੀ ਉਸ ਸਮੇਂ ਤੇ। ਜੇ ਉਹ ਕੰਪਨੀ ਨੇ ਆ ਕੇ ਉੱਥੇ ਥਰਮਲ ਬੁਲਾਇਆ ਸਾਡੇ ਲੋਕਾਂ ਦੇ ਉੱਥੋਂ ਰਸਤੇ ਬੰਦ ਕਰਤੇ ਸੀਗੇ, ਪਰ ਫਿਰ ਆਹ ਲੋਕ ਇਕੱਠੇ ਹੋ ਕੇ ਸਾਲ ਸਾਲਾ ਸਾਲ ਲੜਾਈ ਲੜ ਕੇ ਉਹਨਾਂ ਤੋਂ ਰਸਤੇ ਫੇਰ ਲੈਂਦੇ ਹੈ। ਇਸ ਕਰਕੇ ਸਾਰੇ ਕਿਸਾਨ ਵੀ ਉਹ ਬੇਨਤੀ ਹੈ ਵੀ ਜਿਹੜੀ ਇਹ ਲੜਾਈ ਹੈ ਬਹੁਤ ਲੰਮੀ ਚੱਲਣੀ ਹੈ। ਪਿੰਡਾਂ ਦੇ ਵਿੱਚ ਗੱਲ ਆਉਂਦੀ ਹੈ ਕਿ ਤੁਸੀਂ ਗੱਡੀਆਂ ਦੀਆਂ ਲਿਹਾਂ ਤੇ ਕਿਉਂ ਬੈਠੇ ਹੋ, ਤੁਸੀਂ ਮਤਲਬ ਜਾਂ ਦਿੱਲੀ ਨਹੀਂ ਜਾਂਦੇ ਹੋ। ਮੈਂ ਵਾਰ ਵਾਰ ਕਹਿੰਦਾ ਹੁੰਦਾ ਵੀ ਦਿੱਲੀ ਇੱਕ ਦਿਨ ਇਕੱਠੇ ਹੋ ਕੇ ਤੁਸੀਂ ਵਗ ਜਾਓਗੇ, ਪਰ ਇਹ ਬੇਈਮਾਨ ਲੋਕ ਉੱਥੇ ਤੁਹਾਡੇ ਤੇ ਤੱਤੇ ਪਾਣੀ ਦੀਆਂ ਵਿਛਾੜਾਂ ਪਾ ਕੇ ਤੇ ਤੁਹਾਨੂੰ ਇਹ ਉੱਤੋਂ ਖੇਡਣ ਦੀ ਕੋਸ਼ਿਸ਼ ਕਰਨਗੇ। ਪਰ ਜ਼ਮੀਨ ਨੂੰ ਜਿਹੜੀ ਅਸਲੀਅਤ ਨੀਤੀ ਹੈ, ਨੀਤ ਬਦਲੀ ਹੋਈ ਹੈ ਵੀ ਜ਼ਮੀਨ ਕਿਸਾਨੀ ਤੋਂ ਕਿਵੇਂ ਖੋਲ ਗਈ। ਜਿਵੇਂ ਸਾਡੇ ਬਿਹਾਰ ਦੇ ਵਿੱਚ ਭਈਏ ਆਉਂਦੇ ਵਿਚਾਰੇ ਚੌਲ ਲਾਉਣ, ਉਹ ਵੀ ਕਿਸਾਨ ਨੇ, ਉਹਨਾਂ ਕੋਲ ਜ਼ਮੀਨ ਸੀਗੀ, ਜ਼ਮੀਨ ਉਹਨਾਂ ਦੀ ਘਾਟੇ ਬੰਦ ਪਾਸੇ ਲਿਜਾ ਕੇ ਜਿਹੜਾ ਕਾਲਾ ਕਾਨੂੰਨ ਆਪਣੇ ਦੇ ਪੰਜਾਬ ਦੇ ਲੋਕਾਂ ਤੇ ਹਰਿਆਣੇ ਦੇ ਸੌਂਪਣ ਲੱਗੇ ਨੇ, ਇਹ ਪਹਿਲਾਂ ਉਹਨਾਂ ਸਟੇਟਾਂ ਦੇ ਵਿੱਚ ਸੌਂਪ ਕੇ ਦੇਖਿਆ। ਉੱਥੇ ਘਾਟੇ ਵੱਲ ਵਗੇ ਉਹ ਭਈਏ ਮਤਲਬ ਚੌਲ ਇੱਥੇ ਤਾਂ ਲਾਉਣ ਆਉਂਦੇ ਨੇ, ਉਹਨਾਂ ਦੀ ਜ਼ਮੀਨ ਉਹਨਾਂ ਦੇ ਹੱਥਾਂ ਚੋਂ ਗੁੱਸ ਗਈ ਹੈ। ਇਸ ਕਰਕੇ ਸਾਰਿਆਂ ਨੂੰ ਸੋਚਣ ਦੀ ਲੋੜ ਹੈ, ਕਿਸਾਨਾਂ ਨੂੰ, ਨੌਜਵਾਨਾਂ ਨੂੰ, ਮਜ਼ਦੂਰਾਂ ਨੂੰ। ਕੱਲ ਮੈਂ ਇੱਕ ਮੋਬਾਈਲ ਦੇ ਉੱਤੇ ਨਾ ਵੀਡੀਓ ਦੇਖੀ ਸੀਗੀ, ਉਹ ਮਜ਼ਦੂਰ ਸਿਰੀ ਹੈ ਤੇ ਕਿਸਾਨ ਨਾਲ ਸਿਰ ਲੜਿਆ ਹੋਇਆ। ਉਹ ਰੌਲਾ ਕੀ ਸੀਗਾ ਜਦੋਂ ਸਿਰੀ ਖੇਤ ਕੰਮ ਕਰਦਾ ਰਾਤ ਦਾ ਪਾਣੀ ਲਾ ਰਿਹਾ ਸੀ ਤੇ ਕਿਸਾਨ ਮਤਲਬ
मैं रोटी लेके वग गया। जो रोटी लेके गया ना उन्हें आख्या तू रोटी खा ला, रोटी खान लग गया कि उस बाद तू थक तू सौ जा, वह सौ गया। उस थोड़े किसान ने की कर मंजा चक के दरख्त ना ला लिया, एक आ रही मतलब मैं डाणा बढ़ दिया, वह बेचारा ताह तो डिग पिया, डिग गई इस लत टुट गई। जो लत टुट गई उन्हें चक के सीरी ने घर लिया प्लास्टर लवाया। उदू बाद किसी गुरुद्वारे अनाउंसमेंट हो रही थी भी तीन आदमी ने इतने लिया इन्होंने खिलाफ धरना देना है। जो किसान पैसा पता की कहता सी आपके सिर में सद के कहता कि यार मैं अच्छे धरने से आना सी मेरी लत टुट गई। वह सेरी कहता तेरी लत टुट गई कोई गल नहीं मैं जाऊं। वह कहता नहीं यार जाना तो नहीं सी। वह कहता मैं तेरे कह सकता सीरी मैं जाऊं। जो यार होंगे रहे सीरी मतलब धरने से चलिया गया। जो सीरी किसानी के हक चलिया गया तो सीरी के घर आई सी जी वो बेचारी सीधी साधी से उन्होंने आए थे आप जटा का कम आप को जाइए। वह सीरी के घरे जा लगे बिंदे बिंदे जा रहे सा बंदा कितने है वह कह रहा कम धरने दे गए। चलो होंगे होंगे उन्होंने जो खेत धरने तो आ गया सीरी वो जिमीदार कह रहे भाई तू घरे आ तेरे घर वाली घबराई फिर बिंदे बिंदे आती है। जो घरे गया सीरी तो बेचारी कणक छंडी जाती सी बस चल पी मूहो चल के रौला झगड़ा करा में उन्हें फिर सीरी ने समझाया कहना जरा कणक छंड रही है ये कितों आई है। वह कहती किसान के खेतों चो आई है। कहता जरा फिर आप पिछे गुड्डी से जाए लख रुपया फड़े से वह कितों आया वो आखिर चाचे कदों फड़े। वह कहता फिर जी तेरे कॉटन की उत्तर चुन्नी लेती है ये कितों आई है। उन्होंने बेचारी पता नहीं सी वह कहती तो दुकान तो आई है। वह कहता नहीं एक किसाना के खेतों चो फसल तैयार हुई है नरमे के पास तेरी चुन्नी बनी है। जो दिमाग खुल गया वह कहती कल न मैं भी साडे सारे विड़िया आखूंगी जे आप धरने चल गए जे कहती चुन्नी भी किसाना के खेत चो बनी है। मेरा कहण का मतलब सारा दबका साडा मजदूर किसान सारा खेती नाल जुड़िया होया। जो किसी गरारी का धंधा भुर जाए वो कैन लैन लग जाती है। जो कि कैन लहगी तो मोटरसाइकिल ने खड़ जाना है। इस करके जिम्मे साढ़े नाल आ ट्रैक्टर के मिस्त्री जुड़े हुए हैं जिते साढ़े को ट्रैक्टर ना हो खेती ना हो मिस्त्री का घटो घाने। जो खेती तो असी वजे हो गए मजदूरों का भी घटो घाने। मेरा कहने का मतलब सारा कुछ खेती ना जुड़े। दूजे पासे देख लो जो असी मंडी च दाने ना ले साडे मजदूर झारन भरने वाले घटो घाने। जे आड़तों मलेम रखे ने उन्होंने भरन छुट्टी कर देनी अभी की करा देश का आप ही भुखे मरते हैं। कहना मतलब सारा सिस्टम खेती के नाल जुड़िया होया है जिन्होंने खो हो जा रहे हैं। कल भी मैं दसा सी मैं अच्छे दोबारा भी समझा देना जो कोई नवे आए हैं कि जो ये खेती आए नहीं खोलते भी छोटे डांगा मार के खोलनगी ये ना बड़े खिज रहे हो खोल एक तरीके नाल। जो तुम मंडी के फसल लेके जाओगे जब 1800 में झोना है तो यह घट्टो घट्ट पासे में खड़ के 2200-2300 खरीदने की कोशिश करे। तुम उत्थे ये सोचोगे कि इधर तो 1800 रुपये ही मिलता है तो दस दिन हो गए मंडी च बैठा दस दिन हो गए मंडी च बैठा ये तो 1800 मिलता है। दूजे पासे प्राइवेट वाला सानू 2200 रुपये दिता है तो मैं नल के पैसे दे दूँ नाले झारदा नहीं भारदा नहीं टक्कर से चढ़ा के ट्रैक्टर वेला कर देगा 10 मिनट फिर तुम कि उधर नहीं जाओगे। जो तुम उधर नहीं जाओगे उदू बाद मंडिया के किसी ने आज ले जाना नहीं क्यों उन्हें लालची यह जहाँ देखना है वधिया यह जहाँ कमरा होया कोई जिसे जाके किसान नूं भा लिया करे ठंडे ठंडा पानी ठंडा उन्होंने पीण वधिया शौक ना रखे आते तुरसी पैसे दे दिया करे। छोटिया मंडिया का भोग पैजूगा जो मंडी चाहिए दाने ले जाने उस बाद मंडी लगे तो हम फिर दाने कितने ले जावे फिर वो ठगा को लटेर को मूहे धरा वो आखोंगे 10 कमान दे दिया इधरों की रेट देगा ऐसा 2500 मांगा 1000 लेना तो ले ले फिर साड़ी जान वो मुठ्ठी च फस जूगी कि हुण असीं 1000 नूं किवें दईए। जिवें कि साडियां माल मंडियां का भोग पाया पिछे थोनू किसी को पता लगे
ਵੀ ਸਾਡੀਆਂ ਮਾਲ ਮੰਡੀਆਂ ਪ੍ਰਾਈਵੇਟ ਕਰਕੇ ਵੇਚ ਦਿੱਤੀਆਂ। 1 ਤਰੀਕ ਦਾ ਰਾਮਪੁਰਾ ਲੱਗਦਾ ਹੁੰਦਾ ਲੱਗਦਾ, 8 ਤਰੀਕ ਦੀ ਮਾਨਤਾ ਲੱਗਦੀ ਹੁੰਦੀ ਲੱਗਦੀ ਹੈ, ਆਪਣਾ ਬਰੇਟਾ ਲੱਗਦਾ ਹੁੰਦਾ ਜਾਂ ਬਲਾਡਾ ਲੱਗਦਾ ਸੀ, ਕੋਈ ਮੰਡੀ ਮਾਲ ਮੰਡੀ ਲੱਗਦੀ ਹੈ। ਹੁਣ ਤੁਸੀਂ ਫਸੇ 10,000 ਪਸ਼ੂ ਦਿੰਦੇ ਹੋ ਕਿ ਨਹੀਂ ਜਾਂ ਘਰਾਂ 'ਚ ਖੜੇ, ਆਹੀ ਕੰਮ ਹੋਣਾ। ਇਹ ਗੱਲਾਂ ਸੋਚਣ ਦੀਆਂ ਸਮਝਣ ਦੀਆਂ ਸਾਨੂੰ ਪਤਾ ਨਹੀਂ ਲੱਗਣ ਦਿੰਦੇ ਵੀ ਸਾਡੇ ਨਾਲ ਬਣੀ ਕੀ ਜਾ ਰਿਹਾ। ਪਰ ਹੁਣ ਜ਼ਮੀਨ ਨੂੰ ਜਿਹੜਾ ਖੋਣ ਦਾ ਤਰੀਕਾ ਇਹ ਹੈ, ਜਦੋਂ ਸਾਡੀ ਖੇਤੀ ਘਾਟੇ ਵੱਲ ਆ ਗਈ, ਆਹ ਮੇਰੇ ਜਿਹੜੇ ਪੁਲਿਸ ਆਏ ਨੌਜਵਾਨ ਇਹ ਵੀ ਸੁਣਦੇ ਹੈ, ਇਹਨਾਂ ਦੇ ਦਿਮਾਗ 'ਚ ਹਜੇ ਇਹ ਗੱਲ ਹੋਊ ਵੀ ਸਾਡੀ ਤਾਂ 65,000 ਨੂੰ ਠੇਕੇ 'ਤੇ ਲੱਗ ਜਾਂਦੀ ਹੈ। ਪਰ ਮੈਂ ਕਹਿੰਦਾ ਦਲੀਆ ਸਾਰਾ ਦੇਖੂ, ਕਿਉਂਕਿ ਠੇਕੇ 'ਤੇ ਲਊ ਕੌਣ ਆਪਾਂ ਜੋ ਜੋ ਘਾਟਾ ਪੈਣ ਲੱਗ ਗਿਆ। ਜਦੋਂ ਹੁਣ 1,800 ਨੂੰ ਝੋਨਾ ਵਿਕਦਾ ਤੇ 1,000 ਨੂੰ ਵਿਕਿਆ, ਫਿਰ ਅਸੀਂ ਹੱਥ ਖੜੇ ਕਰਦੇ ਹਾਂ ਸਾਡੀ ਤਾਂ ਜ਼ਮੀਨ ਸਾਂਭ ਲਓ। ਇਸ ਤਰੀਕੇ ਨਾਲ ਸਾਥੋਂ ਜ਼ਮੀਨ ਲੈਣਗੇ ਵੀ ਸਾਡੀ ਜ਼ਮੀਨ ਸਾਂਭ ਲਓ, ਫਿਰ ਤੁਹਾਨੂੰ ਪਤਾ ਠੱਗ ਕੀ ਕਰਨਗੇ ਆ ਕੇ, ਕੀ ਠੇਕਾ ਚੱਲਦਾ ਸਾਡੇ, ਸਾਡੇ ਚੱਲਦਾ 65,000, ਉਹ ਤੁਹਾਨੂੰ ਆਖਦੇ 80,000 ਨੂੰ 5 ਸਾਲ ਵਾਸਤੇ ਸਾਡੇ ਨਾਲ ਇਹਦਾ ਟਾਈਮ ਬਣਾ ਲਓ, 5 ਸਾਲ ਦੇ ਪੈਸੇ ਇਕੱਠੇ ਲੈ ਲਓ। ਫਿਰ ਅਸੀਂ 5 ਸਾਲ ਦੇ ਇਕੱਠੇ ਪੈਸੇ ਲੈ ਕੇ ਫਿਰ ਅਸੀਂ ਉਹ ਪੈਸਿਆਂ ਨੂੰ 2-3 ਸਾਲ ਚਲਾ ਦਾਂਗੇ। ਕਿਸੇ ਨੇ ਧੀ ਦਾ ਵਿਆਹ ਕਰਨਾ, ਕਿਸੇ ਨੇ ਪੁੱਤ ਦਾ ਵਿਆਹ ਕਰਨਾ, ਕਿਸੇ ਨੇ ਘਰ ਪਾਉਣਾ, ਉਹ ਪੈਸੇ ਅਸੀਂ 3 ਸਾਲ 'ਚ ਚਲਾ ਦਿਆਂਗੇ ਠੇਕੇ ਵਾਲੇ। ਫਿਰ ਅਗਲੀ ਜਿਹੜੇ 2 ਸਾਲ ਹੋਣਗੇ, ਮਤਲਬ ਜਿਹੜੇ 2 ਸਾਲ ਹੋਣਗੇ ਉਹਨਾਂ ਤੋਂ ਪੈਸੇ ਕਿਤੋਂ ਮੰਗਾਂਗੇ, ਜੋ ਸਾਡੀ ਜ਼ਮੀਨ ਤਾਂ ਠੇਕੇ ਦਿੱਤੀ ਹੋਊਗੀ, ਅਸੀਂ ਤਾਂ ਦਿਹਾੜੀਦਾਰ ਹੋਵਾਂਗੇ। ਉਦੋਂ ਫਿਰ ਅਰਥ ਸਾਨੂੰ ਦਿੰਦਾ ਨੀ, ਹੁਣ ਤਾਂ ਇਹ ਮਾਨਸਾ ਜਾ ਕੇ ਮੌੜ ਤੋਂ ਅਰਥ ਨਾਲ ਫੜ ਲੈਂਦੇ, ਫਸਲ ਦੇ ਦੇਵਾਂਗੇ। ਉਦੋਂ ਫਿਰ ਉਹਨਾਂ ਠੱਗਾਂ ਤੋਂ 2 ਸਾਲ ਦਾ ਪਹਿਲਾ ਠੇਕਾ ਲੈਣਾ ਪਿਆ ਕਰੂ। ਜਿਵੇਂ ਕਿ ਮੇਰੀਆਂ ਭੈਣਾਂ ਦੁੱਧ ਪਾਉਂਦੀਆਂ ਨਾ, ਵਿਆਹ ਹਫ਼ਤੇ ਦੇ ਪੈਸੇ ਚੱਲ ਪੂਰੇ ਹੋ ਗਏ, ਭਾਈ ਗਾਹਾਂ ਵਾਲੇ ਦੇ ਜਾ, ਗਾਹਾਂ ਤੈਨੂੰ ਪਾ ਲੈਣਗੇ। ਉਹਨਾਂ ਦਾ ਠੇਕਾ ਤੁਹਾਨੂੰ ਪਹਿਲਾਂ ਲੈਣਾ ਪਿਆ ਕਰੂਗਾ। ਜਦੋਂ ਤੁਸੀਂ ਉਹਨਾਂ ਤੋਂ ਠੇਕਾ ਲੈ ਲਿਆ, ਉਹਨੂੰ ਉਦੋਂ ਛੇਤੀ ਖਾ ਜਾਓਗੇ। ਕਹਿਣ ਦਾ ਮਤਲਬ ਤੁਹਾਨੂੰ ਆਖਣਗੇ, ਚੰਗਾ ਫਿਰ ਤੁਸੀਂ ਸਾਨੂੰ ਹੁਣ ਪੈਰੀ ਵੇਚ ਲਓ। ਜਦੋਂ ਮੈਂ ਪੈਰ ਪਸਾਰਨਗੇ ਇਸ ਤਰੀਕੇ ਨਾਲ ਪਸਾਰਨਗੇ ਹੌਲੀ ਹੌਲੀ, ਫਿਰ ਤੁਹਾਨੂੰ 12-15 ਲੱਖ ਦੇ ਕੇ ਜ਼ਮੀਨ ਚੋਂ ਪਾਸੇ ਕਰ ਦੇਣੇ ਤੇ ਤੁਹਾਡੀ ਜ਼ਮੀਨ ਤੇ ਕਬਜ਼ਾ ਕਰਕੇ ਥੋਥੋਂ ਇਹਨਾਂ ਦਿਹਾੜੀ ਕਰਾ ਕੇ ਸੀਰੀ ਬਣਾ ਕੇ ਥੋਥੋਂ ਇਹਨਾਂ ਨੇ ਕੰਮ ਲੈਣਾ ਦਿਨ ਤੇ ਰਾਤ, ਕਿਉਂਕਿ ਤੁਹਾਡੀ ਮਜ਼ਬੂਰੀ ਇੰਨੀ ਬਣ ਜਾ, ਮਹਿੰਗਾਈ ਇੰਨੀ ਚੱਕਦੀ, ਮਹਿੰਗਾਈ ਤਾਂ ਕਿੱਧਰ ਨੂੰ ਜਾਵੇ। ਕਣਕ ਤਾਂ ਮਤਲਬ ਕਿਸਾਨੀ ਦਾ ਵਾਧਾ ਜਿਹੜਾ ਉਹ 18% ਹੋ ਰਿਹਾ ਤੇ ਮਹਿੰਗਾਈ 'ਚ 75% ਹੋ ਰਿਹਾ, ਰਲੋਂਗੇ ਕਿਵੇਂ ਨਾਲ? ਮਤਲਬ ਤੁਸੀਂ ਰਾਤ ਨੂੰ ਉੱਠ ਕੇ ਨੀ ਖਾਧਿਆ? ਇੱਕ ਤਾਂ ਮੂਰਖ ਬੰਦਾ ਹੋ ਸਕਦਾ ਯਾਰ, ਕਿ ਸਾਰੇ ਪੰਜਾਬ ਦੇ ਕਿੰਨੇ ਕਿਸਾਨ ਹੋ, ਤੁਹਾਡੇ ਸਾਰਿਆਂ ਜਿੰਨੇ ਕਰਜ਼ਾ, ਮੈਂ ਗਰੰਟੀ ਕਰਦਾ ਇੱਕ ਖੜਾ ਕਹਿ ਦਿਓ ਮੇਰੇ ਜਿਵੇਂ ਕਰਜ਼ਾ, ਸਾਰੇ ਤਾਂ ਕੋਈ ਮੂਰਖ ਨੀ, ਸਾਰੇ ਮੂਰਖਤਾ ਚ ਕਰਜ਼ਾ ਚੜਾ ਲਿਆ। ਤੁਹਾਨੂੰ ਇਹਦੇ ਇਕੜਾ ਆਪਾਂ ਨੂੰ ਨਿਗਾ ਮਾਰ ਲਿਓ, ਜੋ ਕਿਸੇ ਕਬੀਲੇ ਤੋਂ ਦੇਖੀ ਨੀ ਵੀ ਜਿਹੜੇ ਕਿੰਨੇ 5 ਕਿੱਲੇ ਹੈ ਉਹਦੇ ਨਾਲ 5 ਲੱਖ ਹੈ, ਜਿਹੜੇ ਕਿੰਨੇ ਦੇ 10 ਕਿੱਲੇ 10 ਲੱਖ। ਇਹ ਤੁਸੀਂ ਆਪੋ ਆਪ ਦੇ ਅੰਦਰ ਨਿਗਾ ਮਾਰ ਲਓ, ਜੇ ਗੱਲ ਹੈਗੀ ਹੈ ਤਾਂ ਠੀਕ ਹੈ, ਨਹੀਂ ਹੈਗੀ ਮੈਨੂੰ ਖੜੇ ਹੋ ਕੇ ਜਵਾਬ ਦੇ ਦਿਓ। ਇਹ ਨੀਤੀ ਹੈ, ਨੀਤੀ ਦੇ ਨਾਲ ਸਾਨੂੰ ਇਹ ਮਾਰ ਰਹੀਆਂ ਨੇ ਕੰਪਨੀਆਂ। ਜਿਵੇਂ ਹੁਣ ਇਹ ਕਹਿੰਦੇ ਨੇ ਇੱਕ ਇਹੋ ਜਿਹਾ ਉੱਥੇ ਲੱਗਿਆ ਮੁਰਗੇ ਦੇ ਵਿੱਚ ਵੀ ਉਹਦੇ ਵਿੱਚ ਘੱਟੋ ਘੱਟ 5-5 ਲੱਖ ਬੋਰੀ ਭਰਨੀ ਹੈ, ਉੱਥੇ ਕਿੰਨੇ ਬੰਦਿਆਂ ਦੀ ਲੋੜ ਹੈ? ਸਿਰਫ 10 ਬੰਦਿਆਂ ਦੀ, ਉਹੀ ਬੋਰੀਆਂ ਭਰੂ, ਉਹੀ ਝਾੜੂ, ਉਹੀ ਸਰ ਮਸ਼ੀਨ ਤੇ ਕੰਮ ਸਾਰਾ, ਸਾਨੂੰ ਤੇ ਮਜ਼ਦੂਰਾਂ ਨੂੰ ਛੁੱਟੀ, ਅਸੀਂ ਫਿਰ ਕਿਵੇਂ ਬਚਾਂਗੇ ਯਾਰ? ਘਰਾਂ ਦੇ ਵਿੱਚ ਬੈਠੇ ਹੈ, ਜਦੋਂ ਕਿਸੇ ਸਪੀਕਰ 'ਚ ਬੋਲਦੇ ਆ ਉਦੋਂ ਚੌੜੇ ਹੋ ਕੇ ਕਹਿ ਦਿੰਦੇ ਆ ਕਿ ਨੰਗ ਸਿਰ ਖਾਈ ਜਾਂਦੇ ਯਾਰ, ਉਹਨਾਂ ਨੂੰ ਹਜੇ ਇਹ ਤਾਂ ਨੀ ਚਾਨਣਾ। ਇੱਕ ਮੈਨੂੰ ਭਲਮਾਨ ਸਿੰਘ ਹੋਰ ਮਿਲਿਆ, ਉਹ ਕਹਿੰਦਾ ਨਹੀਂ ਇਹ ਤਾਂ ਸਾਰਾ ਕੁਛ ਇੱਕ ਹੋ ਜੂਗਾ, ਕਹਿੰਦਾ ਗਰੀਬ ਵੀ ਇੱਕੋ ਜੀ ਤੇ ਮੇਰੀ ਵੀ ਇੱਕੋ ਜੀ, ਇਹ ਕੁਛ ਤਾਂ ਮੈਂ ਹੋਈ ਹੋਈ ਦਿਹਾੜੀ ਸਾਰੇ ਕਰਾਂਗੇ। ਇਹ ਗੱਲਾਂ ਨੂੰ ਪੂਰੀ ਸਮਝਣ ਤੇ ਸੋਚਣ ਦੀ ਲੋੜ ਹੈ। ਇਹ ਤੇ ਬਹੁਤ ਵਾਰੀ ਜ਼ਮੀਨ ਜਾ ਚੁੱਕੀ ਹੈ ਪੰਜਾਬ ਦੀ, 5ਵੀਂ 6ਵੀਂ ਵਾਰ ਜਾਣ ਦੀ ਤਿਆਰੀ ਹੈ, ਬਹੁਤ ਵੱਡੀ ਪੱਧਰ ਤੇ ਲੜਾਈ ਲੜਨੀ ਪਊਗੀ। ਜੇ ਤੁਸੀਂ ਭੁਲੇਖੇ 'ਚ ਹੋ ਤੇ ਇੱਥੇ ਰੇਲਵੇ ਟ੍ਰੈਕ ਰੋਕ ਕੇ ਇਹ ਲੜਾਈ ਨੂੰ ਅਸੀਂ ਜਿੱਤ ਲਾਂਗੇ, ਪਰ ਮੈਨੂੰ ਨਹੀਂ ਲੱਗਦਾ ਜਦੋਂ ਲੁਟੇਰੇ ਜ਼ਮੀਨ 'ਚ ਬਣਨਗੇ ਉੱਥੇ ਫਿਰ ਉਦੋਂ ਡਾਂਗ ਖੜਕੂਗੀ, ਉੱਥੇ ਕਿਸਾਨੀ ਦੀ ਡਾਂਗ ਖੜਕੂ। ਮੇਰਾ ਕਹਿਣ ਦਾ ਮਤਲਬ ਹੈ ਵੀ ਸਾਡੇ ਘਰ ਦਾ ਕੁੱਤਾ ਰੱਖਿਆ ਹੁੰਦਾ, ਉਹਨੂੰ ਤੁਸੀਂ ਰੋਟੀ ਪਾਉਂਦੇ ਚੌੜ ਕਰਦਾ, ਕਦੇ ਤਜਰਬਾ ਕਰ ਲਿਓ, ਉਹਨੂੰ ਰੋਟੀ ਸਿਰ ਦਿਓ ਤੇ ਜਦੋਂ ਰੋਟੀ ਦੁਬਾਰੇ ਚੱਕੋਗੇ ਉਹ ਤੁਹਾਡੇ ਝੋਟ ਮਾਰੂਗਾ।
ਤੁਹਾਡੇ ਘਰ ਦਾ ਰੱਖਿਆ। ਅੱਜ ਸਾਡੀ ਆ ਰੋਟੀ ਆ ਕੁੱਤਿਆਂ ਦੇ ਜਾਣ ਲੱਗੀ ਡਿੱਗਣ ਲੱਗੀ ਹੈ, ਤੁਹਾਡੀ ਰੋਟੀ ਕੁੱਤਿਆਂ ਦੇ ਵਿਚਾਰ ਡਿੱਗਣ ਲੱਗੀ ਹੈ, ਇਹਨੂੰ ਜਦੋਂ ਚੱਕੋਗੇ ਤੁਹਾਡੇ ਝੁੱਟ ਮਾਰਨਗੇ। ਇਹ ਗੱਲਾਂ ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਇੱਕ ਮੇਰੇ ਨਾਲ ਸਾਡੇ ਪਿੰਡ ਇੱਕ ਅੱਜ ਬੰਦਾ ਜਿਹੜਾ ਕਰੇ ਕਹਿੰਦਾ ਇੰਨੀ ਜ਼ਮੀਨ ਤੇ ਇਕੱਲੇ ਕਬਜ਼ਾ ਕਿਵੇਂ ਕਰ ਲੈਣਗੇ, ਤੂੰ ਆਪੀ ਆਖੀਆਂ ਵਾ ਜ਼ਮੀਨ ਤੇ ਠੇਕੇ ਤੇ ਲੈ ਲਓ ਜੋ ਮੈਂ ਮੱਚਦਾ ਨੀ। ਇਸ ਕਰਕੇ ਕਿਸਾਨ ਵੀਰੋ ਸਾਰਿਆਂ ਦਾ ਮਲਦਾ ਵੇਟ, ਸਾਰਿਆਂ ਕੁੱਤੇ ਛਪਾਇਆ ਕੰਮ ਜਾ ਰਿਹਾ। ਜਿਹੜਾ ਨਰਿੰਦਰ ਮੋਦੀ ਹੈ ਇਹ ਦੇਸ਼ ਦੀ ਸਰਕਾਰ ਨੀ, ਇਹ ਵਪਾਰੀਆਂ ਦੀ ਸਰਕਾਰ ਹੈ, ਕੌਰਕੋ ਘਟਾਲਿਆਂ ਦੀ ਸਰਕਾਰ ਹੈ। ਉਹਨਾਂ ਤੋਂ ਇਲੈਕਸ਼ਨ ਦੇ ਵੇਲੇ ਮੋਟੇ ਪੈਸੇ ਲੈ ਕੇ ਇਲੈਕਸ਼ਨ ਲੜ ਰਿਹਾ, ਉਹਨਾਂ ਨੂੰ ਆਖਿਆ ਸਾਰਾ ਕੁਛ ਤੁਹਾਨੂੰ ਮੈਂ ਕਾਨੂੰਨ ਬਣਾ ਕੇ ਦਊਂਗਾ। ਮੈਂ ਤਾਂ ਯਾਰ ਪਹਿਲੀ ਵਾਰ ਸੁਣਿਆ ਵੀ ਸਰਕਾਰ ਫਾਇਦਾ ਕਰਦੀ ਹੋਵੇ ਕਿਸਾਨੀ ਦਾ, ਤੇ ਕਿਸਾਨੀ ਰੌਲਾ ਪਾਉਂਦੀ ਹੋਵੇ ਸਾਡਾ ਤਾਂ ਕਰਿਓ ਨਾ। ਤੁਸੀਂ ਕਦੇ ਆਖਿਆ ਨੀ ਵੀ ਮਤਲਬ ਸਾਡਾ ਤਾਂ ਆਹ ਆਰਡੀਨੈਂਸ ਲਿਆਓ, ਮਤਲਬ ਸਰਕਾਰ ਤੁਹਾਡਾ ਮੱਲੋ ਮੱਲੀ ਫਾਇਦਾ ਕਰਨ ਨੂੰ ਫਿਰਦੀ ਹੈ, ਫਿਰ ਸਾਨੂੰ ਸਮਝ ਨੀ ਆ ਰਹੀ। ਸਾਰਿਆਂ ਨੂੰ ਸੋਚਣਾ ਦੀ ਲੋੜ ਹੈ, ਜਦੋਂ ਪਹਿਲੀ ਵਾਰ ਹੋ ਰਿਹਾ 70 ਸਾਲ ਦੇ ਵਿੱਚ ਵੀ ਉਹ ਤਾਂ ਕਹਿੰਦਾ ਮੈਂ ਤੁਹਾਡਾ ਫਾਇਦਾ ਕਰ ਰਿਹਾ ਤੇ ਤੁਸੀਂ ਸਾਰੇ ਕਹਿੰਦੇ ਕਰਾਉਣਾ ਨੀ। ਜੇ ਤੁਹਾਨੂੰ ਇਸ ਗੱਲ ਦਾ ਪੂਰਾ ਚਾਨਣਾ ਹੈ ਫਿਰ ਹੀ ਤੁਸੀਂ ਕਹਿੰਦੇ ਫਾਇਦਾ ਕਰਾਉਣਾ ਨੀ, ਉਹ ਕਹਿੰਦਾ ਮੱਲੋ ਮੱਲੀ ਕਰਨਾ ਹੈ। ਪਰ ਮੈਨੂੰ ਤਾਂ ਨੀ ਲੱਗਦਾ ਵੀ ਫਾਇਦਾ ਆਪਣਾ ਕਰੂਗਾ, ਕਿਉਂਕਿ ਹੁਣ ਦੋ ਪਾਰਟੀਆਂ ਇੱਥੇ ਪੰਜਾਬ ਦੇ ਵਿੱਚ ਜਿਹੜੀਆਂ ਰਾਜਨੀਤਿਕ ਨੇ, ਛੋਟੀਆਂ ਪਾਰਟੀਆਂ ਹੋਰ ਵੀ ਨੇ ਜਿਹੜੀਆਂ ਸਦਾ ਚੱਲਦੀਆਂ ਨੇ, ਪਰ ਦੋਨੇ ਅੱਜ ਪੂਰਾ ਕਿਸਾਨੀ ਦਾ ਮਜ਼ਾਕ ਉਡਾ ਰਹੀਆਂ ਨੇ। ਮਜ਼ਾਕ ਕੀ ਉਡਾ ਰਹੀਆਂ ਨੇ, ਉਹ ਆਰਡੀਨੈਂਸ ਐਸੀ ਰੋਟੀ ਉੱਧਰ ਫੇਕਦਾ ਤੁਹਾਡਾ ਇੱਕ ਇੱਧਰ ਫਿਰਦਾ। ਤੁਹਾਨੂੰ ਪਤਾ ਅੱਜ ਸੁਖਬੀਰ ਬਾਦਲ ਕੇ ਕਹਿੰਦੇ ਅਸੀਂ ਬਾਹਲੀ ਵੱਡੀ ਕੁਰਬਾਨੀ ਦਿੱਤੀ ਹੈ, ਆਖੇ ਅਸੀਂ ਤਾਂ ਕੈਬਨਿਟ ਨੂੰ ਮੰਤਰੀ ਤੋਂ ਅਸਤੀਫਾ ਦਿਆ ਹੈ। ਕਿੱਡੀ ਗੱਲ ਹੈ ਫਿਰ ਦਿਆ ਤੁਸੀਂ, ਇਹਦਾ ਲੋਕਾਂ ਨੇ ਬਣਾਇਆ ਸੀ ਨਾ ਫਿਰ ਦਿਆ, ਇਹ ਤਾਂ ਸਾਡੇ ਸਾਰ ਕਰ। ਦੂਜੇ ਪਾਸੇ ਕਹਿੰਦੇ ਅਸੀਂ ਤਾਂ ਭਾਜਪਾ ਨੂੰ ਨਾਤਾ ਤੋੜ ਲਿਆ, ਐਡੀ ਕੁਰਬਾਨੀ ਥੋੜੀ ਹੈ। ਪਰ ਜਿੱਡੇ ਧਰਨਾ ਤੁਸੀਂ ਦਿੰਦੇ ਦਿੰਦੇ ਉੱਦੀ ਹੈ, ਪਿੱਛੇ 25 ਦਾ ਬੰਦ ਐਲਾਨ ਕਰਿਆ, ਸਾਨੂੰ ਕਹਿੰਦੇ ਅੱਜ ਹੀ ਧਰਨਾ ਅਸੀਂ ਦੇਵਾਂਗੇ, ਸਾਡੀ ਡਿਊਟੀ ਝਨੇਰ ਸੀਗੀ, ਕਹਿੰਦੇ ਅਸੀਂ ਸਰਦੂਰ ਗੜਾ ਬੱਚੇ ਲੈ ਕੇ ਧਰਨਾ ਦੇਵਾਂਗੇ। ਦੂਜੇ ਪਾਸੇ ਇੱਕ ਨੂੰ ਪ੍ਰੋਗਰਾਮ ਦਿੱਤਾ ਸੁਖਬੀਰ ਬਾਦਲ, ਕਹਿੰਦਾ ਮੈਂ ਚੰਡੀਗੜ੍ਹ ਜਾਊਂਗਾ, ਉੱਥੇ ਕੁੱਟ ਕਟਿਆ ਕੀਤੇ ਪਿਆ ਤੁਹਾਡੇ ਲੋਕਾਂ ਤੇ, ਉਹਨਾਂ ਨੂੰ ਤਾਂ ਪੁਲਿਸ ਨੇ ਰੈਕਟ ਕਰ ਲਿਆ, ਤੁਹਾਡੇ ਵਰਗੇ ਕੁੱਟੇ ਗਏ ਜਿਹੜੇ ਮੇਰੇ ਵਰਗੇ ਕੱਠਾ ਵਜਾਉਂਦੇ ਆ ਵੀ ਮੈਂ ਅਕਾਲੀ ਆ ਮੈਂ ਕਾਂਗਰਸੀ ਆ, ਉਹਨਾਂ ਤੇ ਕੁੱਟ ਨੀ ਪਈ ਕਿਸੇ ਤੇ, ਆਮ ਲੋਕ ਕੁੱਟੇ ਗਏ। ਇਹ ਗੱਲਾਂ ਸਾਰਿਆਂ ਸੋਚਣ ਦੀ ਲੋੜ ਹੈ। ਆਹ ਕੈਪਟਨ ਪਰਸੋਂ ਚੌਥੇ ਆਪਣੇ ਮੈਨੂੰ ਹਜੇ ਵੀ ਦਿੱਤੀ ਹੈ, ਰਾਹੁਲ ਗਾਂਧੀ ਆਇਆ ਕਹਿੰਦਾ ਪੰਜਾਬ ਦਾ ਦੁੱਖ ਸੁੱਖ ਦਾ ਪਤਾ ਲੈਣ ਜਾਂਦਾ, ਪੰਜਾਬ ਤਾਂ ਦੁਖੀ ਹੈਗੇ ਹੀ ਅੱਜ ਤਾਂ, ਅੱਜ ਪੱਥਰ ਦੇ ਉੱਤੇ ਪਏ ਆ ਦਿੱਤੇ ਰਾਤ। ਜੇ ਤੂੰ ਪੰਜਾਬ ਦਾ ਭਲਾ ਚਾਹੁੰਦਾ ਤੂੰ ਪਾਰਲੀਮੈਂਟ ਦੇ ਮੂਹਰੇ ਬੈਠ ਵੀ ਮੈਂ ਤਾਂ ਮੋਦੀ ਨੂੰ ਬਾਹਰ ਨੀ ਨਿਕਲਦਾ, ਫਿਰ ਤਾਂ ਇਹ ਮੰਨੀਆਂ ਜਾਂ ਕੁਛ ਵੀ ਤੁਸੀਂ ਸਾਡੇ ਹੱਕ ਦੀ ਲੜਾਈ ਲੜਦੇ ਹੋ। ਪਰ ਜਦੋਂ ਤੁਸੀਂ ਸਾਡੇ ਹੱਕ ਦੀ ਲੜਾਈ ਲੜਦੇ ਨੀ ਸਾਨੂੰ ਪੂਰਾ ਸਾਹਮਣੇ ਚਾਨਣਾ ਤੇ ਫਿਰ ਮਤਲਬ ਸਾਡੇ ਹੱਕ ਤੁਸੀਂ ਕਿੰਨਾ ਕੁ ਲੜੋਗੇ। ਇੱਕ ਦਿਨ ਮਲੂਕਾ ਸਾਹਿਬ ਵੀ ਜਾਂਦਾ ਸੀ ਕਹਿੰਦਾ ਕਿਸਾਨਾਂ ਦਾ ਲੜਨਾ ਬਹੁਤ ਔਖਾ, ਹੁਣ ਤਾਂ ਆਪਾਂ ਮੂਹਰੇ ਲੱਗਣਾ ਪਊਗਾ। ਜੇ ਮੂਹਰੇ ਲੱਗ ਤੁਸੀਂ ਕਦੇ ਆਏ ਨੀ ਕਹਿੰਦੇ ਅਸੀਂ ਤਾਂ ਬਥੇਰਾ ਜਦ ਮੂਹਰੇ ਲੱਗ ਲਏ ਸਾਥੋਂ ਕੋਈ ਪੱਲੇ ਨੀ ਪਿਆ, ਕਹਿੰਦੇ ਮਗਰ ਵੀ ਲੱਗ ਕੇ ਦੇਖ ਲਓ, ਕਹਿੰਦੇ ਮੂਹਰੇ ਤਾਂ ਤੁਸੀਂ ਸਾਰੀ ਉਮਰ ਦੇ ਲੱਗਦੇ ਆ ਰਹੇ ਹੋ ਤੇ ਕਦੇ ਆਏ ਨੀ ਦੇਖ ਲਓ ਵੀ ਅਸੀਂ ਕਿਸਾਨੀ ਦੇ ਮਗਰ ਲੱਗ ਗਈ ਯਾਰ। ਪਰ ਤੁਹਾਨੂੰ ਇਹ ਸਾਰੇ ਇੱਕੋ ਰਲੇ ਹੋਏ ਨੇ, ਇਹਨਾਂ ਨੇ ਇੱਕੋ ਰੰਗ ਬਦਲਿਆ, ਰੰਗ ਬਦਲਿਆ, ਨੀਤੀ ਉਹੀ ਹੈ। ਅੱਖਾਂ ਨੇ ਮੂਹਰੇ ਤੁਹਾਡੇ ਪਰਦਾ ਪਾਇਆ, ਇੱਕ ਪਰਦੇ ਦੇ ਮੂਹਰੇ ਆ ਜਾਂਦਾ, ਇੱਕ ਪਰਦੇ ਦੇ ਪਿੱਛੇ ਹੋ ਜਾਂਦਾ। 5 ਸਾਲ ਤੋਂ ਫਿਰ ਦੂਜਾ ਤਾੜੀਆਂ ਪਾਉਂਦਾ ਕਿ ਤੋਕੀ ਮੈਂ ਆਊ। ਜਦੋਂ ਭਾਵਾਂ ਪਿਛਲੇ 10 ਸਾਲ ਦੇ ਵਿੱਚ ਸੁਖਬੀਰ ਸਾਹਿਬ ਬਾਦਲ ਦੀ ਸਰਕਾਰ ਰਹਿ ਗਈ ਉਦੋਂ ਕੁਛ ਨੀ ਹੋਇਆ ਯਾਰ, ਹੁਣ ਮੂਹਰ ਲਿਆ ਕੇ 5 ਸਾਲ ਕੀ ਕਰੇਗਾ। ਇਹ ਸਮਝਣ ਦੀ ਲੋੜ ਹੈ। ਹੁਣ ਜੇ ਤਾਂ ਕਾਂਗਰਸ ਦੀ ਸਰਕਾਰ ਆ ਜਾਂਦੀ ਹੈ ਅਕਾਲੀ ਦਲ ਆ ਕਹਿੰਦੇ ਕਿਸਾਨੀ ਦਾ ਬਾਹਲਾ ਮਾੜਾ ਹੋ ਜਾਂਦਾ, ਤੇ ਜਦੋਂ ਅਕਾਲੀ ਦਲ ਦੀ ਸਰਕਾਰ ਆ ਜਾਂਦੀ ਹੈ ਕਾਂਗਰਸ ਹੈ ਪਿੱਟਣ ਲੱਗਦੇ ਬਾਹਲਾ ਮਾੜਾ ਕਰਦੇ ਆ। ਫਿਰ ਸਾਨੂੰ ਸਮਝ ਨੀ ਆ ਰਹੇ ਕਿਹੜਾ ਤੁਹਾਡੇ ਚੋਂ ਮਾੜਾ ਕਰਦਾ ਕਿਹੜਾ ਚੰਗਾ ਕਰਦਾ। ਇਹ ਗੱਲਾਂ ਨੂੰ ਸਾਨੂੰ ਪੂਰਾ ਸੋਚਣਾ ਪੈਣਾ, ਜਿੰਨਾ ਚਿਰ ਅਸੀਂ ਇਹ ਗੱਲਾਂ ਪੂਰੀਆਂ ਨਹੀਂ ਸੋਚਦੇ ਇਹਨਾਂ ਤੋਂ ਗੰਡੋਲੀ ਤੋਂ ਖਹਿੜਾ ਨਹੀਂ ਕਿਸੇ ਹੋਰ ਛੁੱਟ ਰਿਹਾ। ਇਹ ਸਾਨੂੰ ਜਿਵੇਂ ਮੋਦੀ ਨੇ ਚਾਹ ਵਿੱਚ ਇਕੱਲਾ ਬਿਸਕੁਟ ਨਹੀਂ ਡੁੱਬਦਾ,
ਤੁਹਾਡੇ ਦੇਸ਼ ਨੂੰ ਡੋਬਣ ਜਾ ਰਿਹਾ ਹੈ। ਨਰਿੰਦਰ ਮੋਦੀ ਇੱਕ ਚਾਹ ਦੇ ਵਿੱਚ ਬਿਸਕੁਟ ਨਹੀਂ ਡੋਬਦਾ ਹੁੰਦਾ, ਤੁਹਾਨੂੰ ਸਾਰਿਆਂ ਨੂੰ ਡੋਬਣ ਜਾ ਰਿਹਾ ਹੈ। ਇਹ ਤੋਂ ਚਕੰਨੇ ਹੋਣ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ, ਪਰ ਪੋਲੇ ਹੱਥ ਨਾਲ ਮੋਦੀ ਸਾਹਿਬ ਦਿਹਾੜੀ ਸੀਗੇ ਜਿਹਨਾਂ ਨੇ ਜ਼ਮੀਨ ਛੱਡਤੀ। ਮੈਂ ਤੈਨੂੰ ਆਹ ਕੈਮਰੇ ਰਾਹੀਂ ਵੀਡੀਓ ਬਣਾ ਰਿਹਾ ਮੁੰਡਾ, ਉਹ ਮੈਂ ਤੈਨੂੰ ਕੈਮਰੇ ਰਾਹੀਂ ਦੱਸ ਰਿਹਾ, ਪਰ ਪੰਜਾਬ ਦੇ ਲੋਕ ਇੱਜ਼ਤ ਧਿਆਨ ਵਾਲੇ ਹੈ, ਤੈਨੂੰ ਜ਼ਮੀਨ ਛੱਡਦੇ ਨਹੀਂ ਜਿੱਥੇ ਜ਼ੋਰ ਲਾਉਣਾ ਲਾ ਲਈ। ਪਰ ਤੂੰ ਜਿਹੜਾ ਕਹਿੰਦਾ ਮੈਂ ਕਿਸਾਨੀ ਦਾ ਭਲਾ ਕਰਨਾ, ਅਸੀਂ ਤਾਂ ਪਹਿਲੀ ਵਾਰੀ ਸੁਣ ਰਹੇ ਹਾਂ ਵੀ ਭਲਾ ਹੋਣ ਜਾ ਰਿਹਾ, ਤੇ ਅਸੀਂ ਉਹਨੂੰ ਲੜ ਗਏ ਸਾਡੇ ਕਰੋ ਨਾ। ਇਹ ਸਾਰੇ ਬਈ ਮਤਲਬ ਸਾਰੇ ਰਲੇ ਹੋਏ ਨੇ, ਸਾਰਿਆਂ ਦੀ ਇੱਕੋ ਨੀਤੀ ਹੈ। ਤੁਸੀਂ ਹਿਸਾਬ ਲਾ ਲਓ ਕਿੰਨੇ ਆਪਣੀ ਸਰਕਾਰੀ ਥਾਂ ਸੀ, ਕੋਈ ਹਸਪਤਾਲ ਸੀ, ਕੋਈ ਮਾਲ ਮੰਡੀ ਜੋ ਪਹਿਲਾਂ ਸਹੀ, ਐਵੇਂ ਜੋ ਕੋਈ ਸਰਕਾਰੀ ਆਪਣੇ ਪਿੰਡਾਂ 'ਚ ਬਾਰਡਰ ਬੋਸ ਨੇ, ਬਾਰਡਰ ਬੋਸ ਦੇ ਉੱਤੇ ਪੰਚਾਇਤਾਂ ਨੂੰ ਬਹੁਤ ਸਾਰੇ ਤੁਹਾਡੇ ਵਿੱਚ ਦਿੱਤੇ ਹੋਣਗੇ। ਪੰਚਾਇਤਾਂ ਤੋਂ ਕਿਉਂ ਚੱਲਦੇ ਹੋ, ਵੋਟਾਂ ਦੇ ਵਿਚਾਰੇ ਰੋਜ਼ ਮੰਗਦੇ ਆ, ਉਹ ਕਿਹਨੂੰ ਡਿਊਟੀ ਦਾ ਦਿਲ ਜਾ ਕੇ ਉਹ ਕਹਿਣ, ਕਿਹਦੀ ਡਿਊਟੀ ਬੰਦ ਕਰ ਦੇਣ, ਉਹ ਬਾਰਡਰ ਬੋਸ ਫੇਲ ਹੋਏ ਨੇ। ਸਾਡੇ ਪਿੰਡ ਦੇ ਹੀ ਬਾਰਡਰ ਬੋਸ ਦੀ ਵਾਰੀ ਆ ਗਈ, ਸਾਡਾ ਸਰਪੰਚ ਛੋਟੀ ਜਿਹੀ ਉਮਰ ਦਾ ਸੀਗਾ, ਤੇ ਉਹਨੂੰ ਕਹਿੰਦੇ ਵੀ ਅੱਜ ਬਾਰਡਰ ਬੋਸ ਤੁਹਾਡਾ ਪੰਚਾਇਤ ਨੂੰ ਦੇਵਾਂਗੇ, ਰਾਮ ਕੰਮ ਵਧਾਉਣੀ ਆ ਪੰਚਾਇਤ ਦੀ। ਉਹਨੇ ਮੈਨੂੰ ਸੱਦਿਆ, ਮੈਨੂੰ ਕਹਿੰਦਾ ਬਾਈ ਜਿਹੜਾ ਐਂਕਰ ਘੇਰਦੇ ਆ, ਮੈਂ ਤਾਂ ਇੱਥੋਂ ਨੀ ਚੱਲਣਾ। ਉਹ ਮੁੜ ਕੇ ਦੂਜੇ ਤੀਜੇ ਦਿਨ ਤੁਹਾਨੂੰ ਪਤਾ ਬਾਰਡਰ ਬੋਸ ਵਾਲੇ ਕੀ ਕਹਿੰਦੇ ਸੀ, ਅੱਗੇ ਤਲਵੰਡੀ ਅਗਰੀਆਂ ਦੀ ਪੰਚਾਇਤ ਤੇ ਅਸੀਂ ਟੀਕਾ ਲਾ ਕੇ ਆਵਾਂਗੇ, ਅਸੀਂ ਅੱਜ ਪ੍ਰਾਈਵੇਟ ਕਰਕੇ ਆਵਾਂਗੇ, ਉਹਨਾਂ ਦੇ ਹੱਥ 'ਚ ਦੇ ਕੇ ਆਵਾਂਗੇ। ਤੇ ਗਾਹਾਂ ਫਿਰ ਘੱਟ ਹੋ ਰਹੀ ਸੀਗੀ, ਉਹ ਟੀਕਾ ਲਵਾਉਂਦੇ ਨੀ, ਪੈਂਦੇ ਨੀ, ਫੜ ਫੜ ਕੇ ਲਵਾਓਗੇ। ਮਹਾਂ ਜਦੋਂ ਮੈਂ ਉਹਨਾਂ ਆ ਕੇ ਸਵਾਲ ਕਰਿਆ, ਸਰਕਾਰ ਦੀ ਜ਼ਿੰਮੇਵਾਰੀ ਬਣਦੇ ਤੁਸੀਂ ਚਲਾਓ ਮਹਿਲ, ਅਸੀਂ ਨਾ ਅੱਜ ਚਲਾ ਸਕਦੇ ਹਾਂ ਨਾ ਇਹਨੂੰ ਕੱਲ੍ਹ ਚਲਾ ਸਕਦੇ ਹਾਂ। ਫਿਰ ਸਾਡੇ ਪਿੰਡ ਦਾ ਬਾਰਡਰ ਬੱਸ ਹੈ ਜੀ ਸਰਕਾਰੀ ਹੈ, ਸਾਡੇ ਪਿੰਡ ਦਾ ਬਾਰਡਰ ਬੱਸ ਬਿਲਕੁਲ ਸਰਕਾਰੀ ਹੈ। ਪਿੱਛੇ ਵੀ ਖਬਰਾਂ ਦੇਖੀਆਂ ਹੋਣਗੀਆਂ, ਸਾਡੀ ਪਾਈਪ ਲਾਈਨ ਆ ਰਹੀ ਸੀ ਪਰ ਪਾਣੀ ਬਾਰਡਰ ਬੱਸ ਦੇ ਵਿੱਚ ਜਾਂਦਾ ਨਹੀਂ ਸੀ, ਮੂਹਰੋਂ ਉੱਚੀ ਗਾਰੇ ਮਿੱਟੀ ਦਾ ਭਰ ਗਈ, ਤੇ ਲੋਕਾਂ ਨੂੰ ਥੱਲੜੀ ਧਰਤੀ ਦਾ ਪਾਣੀ ਕੱਢ ਕੇ ਬਾਰਡਰ ਬੱਸ ਦੇ ਵਿੱਚ ਤਪਾ ਕੇ ਫਿਰ ਉਹ ਪਿਆਇਆ ਕਰਨ। ਹੌਲੀ ਹੌਲੀ ਸਾਨੂੰ ਪਤਾ ਲੱਗ ਗਿਆ, ਨੌਜਵਾਨ ਮੁੰਡਿਆਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਇਕੱਠ ਕਰ ਲਿਆ, ਇਕੱਠ ਕਰ ਲਿਆ। ਜਦੋਂ ਚਿਰ ਪਿਆਰ ਜਿੰਨਾ ਸੀ ਕਿ ਦੇਖਿਆ ਉਹਨਾਂ ਚਿਰ ਤਾਂ ਕੋਈ ਮੰਨਿਆ ਨਾ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਤਾਂ ਦਰਜ ਆਪਣੇ ਉੱਥੇ ਬਾਹਰ ਕੇ ਲਿਆਉਣਗੇ, ਫਿਰ ਦਵਾ ਦਾ ਭੱਜੇ ਫਿਰ ਨਾ, ਕਿ ਹੁਣ ਲੈਵਲ ਕਰ ਦੇ ਕਿਹੜੇ ਪਾਸੇ ਉੱਚੀਆਂ, ਤੇ ਫਿਰ ਉਹਨਾਂ ਨੇ ਜਾ ਕੇ ਸਾਡੇ ਪਾਣੀ ਪੈਂਦਾ ਕਰਿਆ, ਲੋਕ ਹੁਣ ਮਾੜਾ ਜਿਹਾ ਪਾਣੀ ਪੀਂਦੇ। ਇਸ ਕਰਕੇ ਭਰਾਵੋ ਇਹਨਾਂ ਦੇ ਖਿਲਾਫ ਦਿਨ ਤੇ ਰਾਤ ਲੜਾਈ ਇੱਕ ਲੜਨੀ ਪਊਗੀ। ਜੇ ਤੁਸੀਂ ਇਹ ਸੋਚੀ ਗਏ ਵੀ ਚੱਲ ਯਾਰ ਸਾਂਝ ਉਹਨਾਂ ਨਾਲ ਲੜਦੇ ਆ ਲੜੀ ਜਾਣਦੇ, ਕੀ ਹੁੰਦਾ ਲੜੀ ਜਾਣਦੇ, ਆਪੇ ਕਰਾ ਦੇਣਗੇ, ਪਰ ਨਹੀਂ, ਲੜਾਈ 10-20 ਦਿਨ ਤੱਕ ਫੇਰ ਹੋਣੀ। ਇੱਕ ਪਿੰਡਾਂ ਦੇ ਸਰਪੰਚਾਂ ਨੂੰ ਸੱਦ ਕੇ ਪੁਲਿਸ ਦੀ ਮਜਬੂਰੀ ਬਣਾਈ ਹੋਈ ਹੈ ਵੀ ਪਰਾਲੀ ਇਹਨਾਂ ਤੋਂ ਚੁਕਾਓ, ਜੇ ਭਲਿਓ ਮਾਨਸੋ ਇੰਨੀ ਪਰਾਲੀ ਕਿਸਾਨ ਲਿਜਾਊ ਕਿੱਥੇ। ਲੈ ਅਸੀਂ ਤਾਂ ਕਹਿੰਦੇ ਸਾਡੀ ਤਾਂ ਸਾਰੀ ਲੈ ਜਾਓ ਚੱਕ ਕੇ, ਅੱਜ ਤਾਂ ਕੋਈ ਇਹੋ ਜਿਹੀ ਮਤਲਬ ਅੱਜ ਤੱਕ ਧੂੰਆਂ ਕਰਨੀ ਆ, ਸਾਡਾ ਕੋਈ ਦਿਮਾਗ ਤਾਂ ਹੀ ਖਰਾਬ ਆ ਵੀ ਇਹ ਧੂੰਆਂ ਕਰਕੇ ਤੇ ਅਸੀਂ ਆਪ ਔਖੇ ਹੁੰਦੇ, ਸਾਡੀ ਮਜ਼ਬੂਰੀ ਹੈ, ਮਜ਼ਬੂਰੀ ਸਮਝਦੇ ਨੇ ਉਹ। ਇੱਥੇ ਇੱਕ ਗੱਲ ਆਈ ਸੀ ਕਪੈਨ ਵਾਲਿਆਂ ਦੀ, ਪਿਛਲੇ ਸਾਲ ਕਪੈਨ ਵਾਲਿਆਂ ਨੇ ਮਸਤਰੀ ਕਰੀ ਪਰ ਜਦੋਂ ਸਾਡੇ ਤੇ ਢਾਈ ਫੀਟੋ ਕੇਸ ਬਣਾ ਲਏ, ਭਾਵੇਂ ਕੋਈ ਕਪੈਨ ਵਾਲਾ ਵਿੱਚ ਬੈਠਾ ਗੁੱਸਾ ਨਾ ਮੰਨਿਓ, ਪਰ ਸਾਡੇ ਤੱਕ ਮਾਗਰ ਤੱਕ ਨਹੀਂ ਗਿਆ, ਅਸੀਂ 10-20 ਦਿਨ ਰਹੇ ਹਾਂ ਉੱਥੇ ਸਿਆਲ ਵਿਹਲੀ ਨੇ, ਕਿੰਨਾ ਚਿਰ ਸਾਡੇ ਤੋਂ ਕੇਸ ਰੱਦ ਨਹੀਂ ਕੀਤੇ, ਕਿਉਂਕਿ ਬਸ ਇਹੀ ਕਹਿ ਰਹੇ ਸੀ ਅਸੀਂ ਵੀ ਆਹ ਪਰਾਲੀ ਤਾਂ ਮਚਾਉਣੀ ਪਊਗੀ, ਆਹੀ ਕਸੂਰ ਸੀ ਇਹਦਾ, ਕਿਉਂਕਿ ਸੈਕਟਰੀ ਖੜਾ ਹੋ ਗਿਆ। ਮੈਂ ਧਿਆਨ ਚੜਾ ਦਾ ਗੱਲ ਇੰਨੇ ਦਾ ਹੀ ਸਾਰਿਆਂ ਦਾ ਧੰਨਵਾਦ ਕਰਦਾ, ਇੰਨਾ ਕੁਛ ਕਹਿੰਦਾ ਸਾਰਿਆਂ ਨੂੰ ਖੇਮਾ ਦਾ ਜਾਇਕਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਨ ਕਾਕਾ ਐਸ ਸਿੰਘ ਤਰੰਡੀ ਅਕਲੀਆ, ਜਿਹਨਾਂ ਨੇ ਕਿ ਬੜੀ ਵਿਸਤਾਰ ਨਾਲ ਬਹੁਤ ਗੱਲਾਂ ਦੱਸੀਆਂ। ਜੋ ਇਹਨਾਂ ਨੇ ਕਾਂਗਰਸ ਦੀ ਗੱਲ ਕੀਤੀ ਤੇ ਅਕਾਲੀਆਂ ਦੀ ਕੀ ਗੱਲ ਕਰ ਲਈ, ਇਹ ਸਾਰੇ ਕਿਵੇਂ ਆਪਾਂ ਕਹੇ ਇੱਕ ਪਾਣੀ ਦੇ ਬੱਚੇ ਨੇ। ਸੋ ਭਰਾਓ ਇਹ ਅੱਜ ਨਹੀਂ ਹੋਈ ਗੱਲ, ਕਾਂਗਰਸ ਦੀ ਸਰਕਾਰ ਸੀਗੀ ਉਹ ਦੱਸ ਕਿੱਤੇ ਕੀਤੇ ਗਏ ਸਨ, ਆ ਰਾਜ ਸਭਾ ਦੇ ਵਿੱਚ ਬਿੱਲ ਪਾਸ ਹੋਣਾ ਸੀਗਾ, 16 ਬੰਦੇ ਵੀ ਗਏ
राजा नहीं गया जे उ बालियां यह बिल पास नहीं होंगे सी राजसभा के भराओ हम बाली बल दी भाई बचपान बेनती करते हैं पिंड बुरज हरी ये थोड़े न गीत राही उन्हें जोड़े की गल कर कल दसा सी कि मोदी को तो दिल्ली में बैठा साढ़े योधे ने उदों सुनाम ने 21 साल तो बाद लंदन के जाके जिलियांवाले बाग का वर्णन आया सी सौ भाई भगवान को श्रवण करिए भाई उधम सिंह बारे की आ देना वो जो दिन याद कर देना तो उजोदा ने की किया अपने वास्ते थोड़े वास्ते कौम वास्ते सुहाओ भाई भगवान ने सुनाओ लहरी का खालसा लहरी की ਨਾਨੋ ਸਵੇਰਾ ਚੰਗਾ ਸਾਨ ਤਾਨੂੰ ਡੇਰਾ ਚੰਗਾ ਚੋਰਾ ਨੂੰ ਹਨੇਰਾ ਚੰਗਾ ਜਿੱਥੇ ਕੇਤੇ ਲੋਕ ਦੇ ਚਨਾਈ ਪਾਈ ਸਾਊ ਚੰਗਾ ਪੁੱਤਾ ਏ ਕਮਾਊ ਚੰਗਾ ਚੱਕਰ ਸੰਗਾਊ ਚੰਗਾ ਚੋਰੇ ਕੇ ਦਰੋਕ ਦੇ ਇੱਕ ਬੂਤ ਖੇੜਾ ਚੰਗਾ ਖੇਤ ਲਾਉਣਾ ਜੇੜਾ ਚੰਗਾ ਜੰਗ ਦਾਨ ਮੇਰਾ ਚੰਗਾ ਦੇ ਕਲੇ ਸਮੁੱਖ ਦੇ ਚੌਦਮੀ ਦਾ ਚੰਦ ਚੰਗਾ ਬਾਲੂ ਜੀ ਦਾ ਚੰਦ ਚੰਗਾ ਆਮ ਦਾ ਆਨੰਦ ਚੰਗਾ ਸੋਹਣੀ ਲਾਉਂਦਾ ਤੋਫ ਦੇ ਗੁਰੂ ਨਾਨਕ ਦੇ ਵਜੀ ਤਨ ਤਮਾਰੀ ਜੋਤਾ ਜੋ ਕਰ ਨਿਰਸਾ ਸੇ ਮਗੇ ਕਾਸ ਪੂਰਨ ਹੋਤਾ ਹਸ ਕੇ ਉਤਲੈਨੇ ਕਿਆ ਹਸ ਕੇ ਉਤਲੈਨੇ ਕਦੋ ਦਿਲ ਬਹਾਰ ਦੇ ਆਉਣਗੇ ਨੀ ਜਿਹੜੇ ਗੁਰੂ ਨੇ ਦੇਸਾ ਕਲਾਮ ਕੀਤਾ ਓ ਜਿਹੜੇ ਗੁਰੂ ਨੇ ਦੇਸਾ ਕਲਾਮ ਕੀਤਾ ਰੋਜ ਆਜ਼ਾਦੀ ਚੰਗੀ ਚਮਲੀ ਫੁੱਲ ਚੰਗੀ ਚਮਲੀ ਫੁੱਲ ਪਿਆਰ ਪਾਉਂਦੇ ਅੱਖੀ ਦੇਖ ਲੂੰ ਬੰਬ ਕਰ ਜਾਣਗੇ ਨੀ ਪਾਸਾ ਕੁਰਾਣੇ ਕਾਲ ਕਾਨੂੰਨ ਕੀਤੇ ਹੋਏ ਪਾਸਾ ਪੁਰਾਣੇ ਕਾਲੇ ਕਾਨੂੰਨ ਕੀਤੇ ਬੈਰੀ ਨਹੀਂ ਕਚੇਰੀਆਂ ਲਾਉਣ ਦੇਣੀ ਪਿੰਡਾਂ ਪੰਚ ਬੁਰਜੀ ਬਗਤੋਰੀਏ ਦਾ ਪਿੰਡ ਪੰਚ ਬੁਰਜੀ ਬਗਤੋਰੀਏ ਦਾ ਕਦੇ ਹਾਲ ਸੰਭਈ ਜੀਵੋ ਕਹਾਰੇ ਖਾਉਣ ਦੇਣੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਨੇ ਕੱਲ ਹੀ ਆਪਣੇ ਸਰਵਣ ਕੀਤਾ ਸੀ, ਸੁਣਿਆ ਸੀ ਇਸ ਜੋਧੀ ਦੀ ਵਾਰ, ਔਰ ਅੱਜ ਵੀ ਉਸ ਜੋਧੀ ਦੀ ਗੱਲ ਕੀਤੀ ਹੈ। ਭਾਈ ਸਾਹਿਬ ਨੇ ਕਿਹਾ ਸੀ ਕਿ ਰਾਹੀਂ ਭਾਈ ਬੁੱਢੇ ਸਿੰਘ ਵਾਲੇ ਨੇ ਘਰੇ ਭਲੇ ਪੁਰਸ਼ਾਂ ਨੇ ਦੀ ਗੱਲ ਕੀਤੀ ਸੀ, ਉਸ ਤਰ੍ਹਾਂ ਤੇ ਉਹਨਾਂ ਦੇ ਯਾਦਾਂ ਦੁਨੀਆਂ ਦੇ ਉੱਤੇ ਯਾਦਾਂ ਜਗ ਰਹਿਣਗੀਆਂ। ਜਿਹਨੇ ਧਰਮ ਹੇਤ ਦਿੱਤਾ ਸੀ ਉਹਨਾਂ ਨੂੰ ਯਾਦ ਕੀਤਾ ਜਾਂਦਾ। ਆਪਾਂ ਨੂੰ ਤਾਂ ਵੱਧ ਤੋਂ ਵੱਧ ਭੋਗ ਤਾਂ ਹੀ ਯਾਦ ਕਰਦੇ, ਪੁਰਾਣਾ ਯਾਰ ਚੰਗਾ ਸੀ ਜਾਂ ਮਾੜਾ ਸੀ ਉਹਦੀ ਆਪਾਂ ਇਹੀ ਗੱਲ ਕਰਦੇ, ਪਰ ਉਹਨਾਂ ਨੂੰ ਸਾਡੇ ਯੋਧਿਆਂ ਨੇ ਜਾਂ ਤੁਸੀਂ ਆਹ ਸੰਘਰਸ਼ ਜਿਹੜਾ ਪਏ ਹੋ ਆਪਣੇ ਪਰਿਵਾਰ ਨੂੰ ਆਪਣੀਆਂ ਪੀੜ੍ਹੀਆਂ ਨੂੰ ਬਚਾਉਣ ਵਾਸਤੇ ਸੜਕ ਤੇ ਬੈਠੇ ਹੋ। ਸੋ ਗੱਲ ਚੱਲਦੀ ਹੁੰਦੀ ਹੈ ਕਿ ਇੱਥੇ ਥੋੜੇ ਜਿਹੇ ਧਾਨੇ ਖਟਿਆਤੇ, ਕਿਉਂ ਖਟਿਆਤੇ, ਵਾਰੀ ਵਾਰੀ ਤਰ੍ਹਾਂ ਬੈਠੇ ਨੇ, ਪਰ ਨਹੀਂ ਮਾਨਸਾ ਹੀ ਜਾਂਦੇ ਰਹੇ ਹਾਂ। ਇਕੱਠ ਬਹੁਤ ਗਿਆ ਸੀ ਉੱਤੇ, ਪ੍ਰਸ਼ਾਦਾ ਪਾਣੀ ਦੇ ਵੀ ਮੁਸ਼ਕਲ ਸੀ, ਇੰਨਾ ਇਕੱਠ ਹੋ ਜਾਂਦਾ ਸੀਗਾ। ਔਰ ਨਾਲੇ ਜੋ ਸਾਡਾ ਸਕੂਲ ਵੱਖਰਾ, ਕਿਸਾਨੀ ਦਾ ਸਕੂਲ ਵੱਖਰਾ, ਊਂ ਤਾਂ ਇਕੱਠਾ ਹੈਗਾ, ਪਰ ਇਸ ਸਕੂਲ ਦੇ ਵਿੱਚ ਕੱਲ੍ਹ ਭਾਈ ਸਾਡਾ ਮਹਿੰਦਰ ਸਿੰਘ ਰਾਠੀ ਕਲਰਜ ਉਹ ਵੀ ਨਵਾਂ ਦਾਖਲ ਹੋਇਆ ਬੋਲਣ ਦੇ ਵਿੱਚ, ਔਰ ਅੱਜ ਸਾਡੇ ਦੋ ਵੀਰ ਬੁਰਜਹਰੀ ਤੋਂ, ਔਰ ਤੀਜੇ ਨੇ ਵੀ ਆਪਾਂ ਤੋਂ ਗੱਲਾਂ ਉਹ ਵੀ ਬਹੁਤ ਬੜੀਆਂ ਕਰਦਾ, ਬਹੁਤੀਆਂ ਗੱਲਾਂ ਕਰਦਾ, ਦਰਸ਼ਨ ਸਿੰਘ ਨੂੰ ਵੀ ਕਹਾਂਗੇ। ਸੋ ਹੁਣ ਆਪਾਂ ਸਾਡੇ ਪਿੰਡ ਦੀ ਬੁਰਜਹਰੀ ਦਾ ਭਾਈ ਸੋਹਣਾ ਸਿੰਘ ਸਿਰਫ ਬੁਰਜਹਰੀ ਦੇ ਆ, ਬੁਰਜਹਰੀ ਤੋਂ ਆਪਣਾ ਸੋ ਉਹ ਸਿਰਫ ਕਿਉਂ ਵੀ ਨਵੇਂ ਅੱਜ ਮੈਕ ਦੇ ਵਿੱਚ ਬੋਲਣਗੇ ਤੇ ਤੁਹਾਨੂੰ ਸਾਰੇ ਇੱਕ ਦੋ ਗੱਲਾਂ ਕਰਕੇ, ਕਿਉਂਕਿ ਆਪਾਂ ਤਾਂ ਜੋ ਸਕੂਲ ਦੇ ਵਿੱਚ ਜੋ ਦਾਖਲਾ ਜੋ ਵੀ ਸਕੂਲ ਵਿੱਚ ਦਾਖਲਾ ਲੈ ਸਕਦਾ ਬੋਲ ਸਕਦਾ, ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਡਿਗਰੀਆਂ ਕਰੀ ਲਿਆ ਡਿਗਰੀ ਮਿਲੀ ਜਾਊਗੀ ਆਹ ਭਾਈ ਸੋਹਣਾ ਸਿੰਘ, ਸੋ ਇਹਨਾਂ ਤੋਂ ਆਪਾਂ ਸਰਵ ਕਰੀ ਕੀਆ ਦੇ ਹਨ। ਔਰ ਉਸ ਤੋਂ ਬਾਅਦ ਸਾਡੇ ਬਹੁਤ ਸਤਿਕਾਰ ਜੋ ਭਾਈ ਗੁਰਮੁਖ ਸਿੰਘ ਇੱਕ ਗੀਤ ਨਾਲ ਤੁਹਾਨੂੰ ਨਿਹਾਲ ਕਰਨਗੇ, ਕਿਉਂਕਿ ਸਮਾਂ ਆਪਣੇ ਕੋਲ ਬਹੁਤ ਹੈ, ਸਮਾਂ ਬਹੁਤ ਹੈ, ਬੁਲਾਰੇ ਭਾਉਣ ਦੀਆਂ ਘੱਟ ਹੈ, ਗੀਤਕਾਰ ਵੀ ਘੱਟ ਹੈ। ਸੋ ਬੇਨਤੀ ਹੈ ਜੇ ਹੋਰ ਬੁਲਾਰੇ ਨੇ ਬੋਲਣਾ ਜਾਂ ਸਕੂਲ ਵਿੱਚ ਦਾਖਲਾ ਲੈਣਾ, ਨਵੇਂ ਬੁਲਾਰੇ ਬੋਲਣਾ, ਉਹ ਵੀ ਆਪਣਾ ਨਾਮ ਦੱਸਦਾ, ਕੋਈ ਸੰਗਤ ਦੀ ਬਾਹਲੀ ਲੋੜ ਨਹੀਂ, ਕਿਉਂਕਿ ਉਹ ਵੀ ਬੋਲੀ ਜਾਂਦੇ ਆਪਾਂ, ਤੇ ਇੱਥੇ ਵੀ ਕੋਈ ਬਾਹਲੀ ਆਉਣੀ ਤਾਂ ਕਿਹੜਾ ਸੰਗ ਖੁੱਲ੍ਹ ਗਈ ਅਤੇ ਫਿਰ ਬੋਲੀ ਜਾਵਾਂਗੇ ਆਓ ਭਾਈ ਸੋਹਣ ਸਿੰਘ ਕੀ ਆ ਪਿੰਡ ਬੁਰਜ ਹਰੀ ਹੁੰਦਾ ਜੈਸਾ ਲਿਆ ਰਹਿੰਦਾ ਪਿੰਡ ਬੁਰਜ ਹਰੀ। ਇੱਕ ਤਾਂ ਭਾਈ ਸੀਗੀ ਜੱਗ ਬੀਤੀ ਗੱਲ, ਇੱਕ ਸੀਗੀ ਹੱਡ ਬੀਤੀ। ਮੈਂ ਤੁਹਾਨੂੰ ਆਪਦੀ ਹੱਡ ਬੀਤੀ ਸੁਣਾਉਣ ਲੱਗਿਆ। ਆਈ ਪਾਣੀ ਲਾਉਂਦੇ ਰਾਤ ਨੂੰ ਪਾਈ, ਪਾਣੀ ਟੁੱਟ ਗਿਆ ਖਾਲਸੀ ਚੜਿਆ ਵਾ, ਜੱਟ ਹੈ ਦੋ ਜਿੱਤ ਨੂੰ ਫੜਿਆ ਵਾ। ਪਾਣੀ ਪਿਓ ਪੁੱਤ ਨੇ ਸੀ ਵੱਟ ਲਿਆ, ਰੱਬ ਠੱਗਾ ਵੀ ਕਹਿਰ ਦਾ ਛੱਡ ਲਿਆ, ਜਿਹੜੇ ਲੇਖ ਲਿਖੇ ਸੀ ਅਗਲੇ ਰੱਬ ਲੈਂਦਾ ਗਿਣ ਗਿਣ ਬਦਲੇ। ਪਿਓ ਨੇ ਪੁੱਤ ਨੂੰ ਨੱਕੇ ਵਿੱਚ ਤਰ ਲਿਆ, ਪਾਣੀ ਮੁੰਦਲਿਆ ਅਜੇਰਾ ਕਰ ਲਿਆ, ਉਹ ਪਾਣੀ ਮੁੰਦਲਿਆ ਅਜੇਰਾ ਕਰ ਲਿਆ, ਹੱਥ ਮੱਥੇ ਤੇ ਸਫੀਨੇ। ਗਲ ਕੁੱਟ ਦੀ ਨਵਾਣੀ ਲੋੜੀ, ਕਰਜਾ ਪਾ ਫਦਲ ਸੀ ਥੋੜੀ, ਜਾਂਦਾ ਕਰਜਾ ਰਤਨ ਚੋਰੀ, ਆ
ਫਜ਼ਲ ਤਲਾ ਕੇ ਸਾਰੀ ਫਜ਼ਲ ਤਲਾ ਕੇ ਸਾਰੀ ਲੈ ਰਿਹਾ ਮੁੱਲ ਮਹਿੰਗਾ ਸੂਤ ਜਾ ਪੈ ਰਿਹਾ 735 ਬਾਕੀ ਹਜੇ ਵੀ ਰਹਿ ਗਿਆ ਰੋ ਧੋ ਕੇ ਸਬਰ ਤਾਂ ਕਰ ਲਿਆ ਸੀ ਹੱਥ ਮੱਥੇ ਤੇ ਬਾਹਮਣ ਨੇ ਧਰ ਲਿਆ ਸੀ ਇਹ ਸੰਦ ਹੈ ਪੰਥ ਦਾ ਘੜਿਆ ਵਾ ਜੱਟ ਹੈ ਦੋ ਇੱਕ ਨੂੰ ਜੱਟ ਹੈ ਦੋ ਇੱਕ ਨੂੰ ਖੜਿਆ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹ ਜੀ ਵਾਹ ਤਿੰਨ ਬੰਦਿਆਂ ਨੇ ਦਾਖਲਾ ਲੈ ਲਿਆ ਅੱਜ ਨਵਾਂ ਬਹੁਤ ਬਹੁਤ ਧੰਨਵਾਦ ਉਹ ਸਕੂਲ ਹੈ ਕੇ ਸ਼ਾਇਰ ਨੇ ਲਿਖਿਆ ਕਲੀਆਂ ਵਾਲਾ ਤੇਰੇ ਸਕੂਲ ਅੰਦਰ ਮੈਂ ਤਾਂ ਸੁਣਿਆ ਸੀ ਲੱਗਦੀ ਫੀਸ ਕੋਈ ਨਾ ਦਾਖਲ ਹੋਇਆ ਸਕੂਲ ਦੇ ਵਿੱਚ ਆ ਕੇ ਔਰ ਪੜ੍ਹਨ ਵਾਲਿਆਂ ਦੇ ਧਣਾ ਤੇ ਫੀਸ ਕੋਈ ਇੱਥੇ ਕੋਈ ਫੀਸ ਹੋਰ ਨਹੀਂ ਲਈ ਜਾਂਦੀ ਇੱਥੇ ਸਾਨੂੰ ਕੁਰਬਾਨੀਆਂ ਦੇਣ ਵਾਲਿਆਂ ਦੀ ਲੋੜ ਹੈ ਕਿਉਂਕਿ ਮੋਦੀ ਇਹ ਮੰਨਣ ਵਾਲਾ ਨਹੀਂ ਮੈਂ ਤਾਂ ਬੇਨਤੀ ਪਹਿਲਾਂ ਵੀ ਕਰਨੀ ਸੀ ਹੁਣ ਵੀ ਕਰਦਾ ਜੇ ਸਾਡੇ ਯੂਨੀਅਨ ਜੋ 31 ਇਕੱਠੀਆਂ ਹੋਈਆਂ ਹਨ ਔਰ ਹੋਰ ਵੀ ਸਾਡਾ ਪ੍ਰਧਾਨ ਭਾਈ ਸੁਖਦੇਵ ਸਿੰਘ ਜ਼ਿਲ੍ਹਾ ਪ੍ਰਧਾਨ ਇਹਨਾਂ ਨੂੰ ਬੇਨਤੀ ਕਰਦਾ ਸਾਡੀ ਆਵਾਜ਼ ਉਹਨਾਂ ਦੀ ਫੜਾ ਦਿਓ ਕਿ ਜੇ ਉਹ ਕੁਰਬਾਨੀਆਂ ਵਾਸਤੇ ਸੁੱਖਾ ਕੱਪੀ ਕਹਿਣ ਦਾ ਉਹ ਨਹੀਂ ਪੱਕੀ ਗੱਲ ਹੈ ਤੇ ਸਾਡਾ ਨਾਂ ਭਾਈ ਮਹਿੰਦਰ ਸਿੰਘ ਬੁਰਜਹਰੀ ਆਪਦਾ ਦਾ ਤੁਹਾਡੇ ਸਾਹਮਣੇ ਖੜਾ ਔਰ ਹੋਰ ਵੀ ਸਾਡੇ ਨਾਲ ਜਿਵੇਂ ਅੱਜ ਸਾਡੇ ਬੁਲਾਰੇ ਖੁੱਲ੍ਹ ਕੇ ਇਸ ਤਰ੍ਹਾਂ ਬੋਲਣ ਲੱਗ ਗਏ ਉਸ ਤਰ੍ਹਾਂ ਹੋਰ ਵੀ ਨਾਂ ਲਿਖਾਵਾਂਗੇ ਅਸੀਂ ਸ਼ਹੀਦਾਂ ਦੇ ਵਿੱਚ ਸਾਡਾ ਨਾਂ ਪਹਿਲੇ ਨੰਬਰ ਤੇ ਲਿਖਾਇਆ ਜਾਵੇ ਕੁਰਬਾਨੀ ਦੇਣ ਤਿਆਰ ਆ ਕਿਉਂਕਿ ਸਾਡੀਆਂ ਜੇ ਕਹਿੰਦੇ ਜਾਦਾ ਰੱਖਣ ਜਾਦਾ ਜਾਂ ਰਹਿਣੀਆਂ ਜਿਹਨੇ ਧਰਮ ਦੇਣ ਜਿੰਦ ਲਾਤੀ ਤੋਂ ਆਪਾਂ ਪਰਮ ਕਰਨਾ ਕਰੀਏ ਸੰਦੇ ਵਾਲਾ ਗੀਤ ਰਾਹੀਂ ਗੀਤ ਰਾਹੀਂ ਵੀ ਦੱਸਦੇ ਹਨ ਔਰ ਬੁਲਾਰੇ ਜੋ ਬੋਲ ਬੋਲ ਕੇ ਵੀ ਦੱਸਦੇ ਹਨ ਉਹ ਗੀਤ ਦੇ ਜੋ ਬੋਲ ਹਨ ਇਹਨਾਂ ਵੀ ਤੁਹਾਨੂੰ ਦੱਸਿਆ ਇਹਨਾਂ ਕਿਸਾਨੀ ਬਾਰੇ ਯੋਧਾ ਬਾਰੇ ਜਿਹਨੇ